ਰੇਡੀਓ ਹਾਂਜੀ 1674 ਐਮ। ਆਸ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਦਿਨ ਬਹੁਤ ਹੀ ਸੋਹਣਾ ਜਾ ਰਿਹਾ ਹੋਵੇਗਾ। ਸਮਾਂ ਹੋ ਚੁੱਕਾ ਅੱਜ ਦੀ ਕਹਾਣੀ ਉੱਤੇ ਛਾਤੀ ਮਾਰਨ ਦਾ। ਅੱਜ ਦੀ ਕਹਾਣੀ ਇੱਕ ਲੱਕੜਾਂ ਕੱਟਣ ਵਾਲੇ ਗਰੀਬ ਆਦਮੀ ਦੀ ਕਹਾਣੀ, ਜਿਹੜਾ ਜੰਗਲ ਦੇ ਵਿੱਚੋਂ ਲੱਕੜਾਂ ਕੱਟਦਾ, ਲਿਆ ਕੇ ਵੇਚਦਾ ਅਤੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦਾ। ਇਸੇ ਤਰ੍ਹਾਂ ਦੇ ਨਾਲ ਦਰਗੁਜ਼ਰ ਚੱਲ ਰਿਹਾ ਸੀ। ਕਿਸੇ ਵੇਲੇ ਕੋਈ ਬਾਰਿਸ਼ ਆਉਣੀ, ਕੋਈ ਥੋੜ੍ਹਾ ਬਹੁਤਾ ਮੌਸਮ ਖਰਾਬ ਹੋਣਾ ਅਤੇ ਉਸ ਦਿਨ ਰੋਟੀ ਵੀ ਨਾ ਚੱਜ ਨਾ ਮਿਲਣੀ। ਸੋ ਆਖਿਰਕਾਰ ਇੱਕ ਦਿਨ ਕਾਫ਼ੀ ਰੱਬ ਦੇ ਅੱਗੇ ਫਰਿਆਦ ਕਰਦਾ ਕਰਦਾ ਜੰਗਲ ਦੇ ਵਿੱਚ ਜਾ ਰਿਹਾ ਸੀ। ਜਾ ਕੇ ਇੱਕ ਰੁੱਖ ਨੂੰ ਵੱਢਣ ਲੱਗਾ ਅਤੇ ਰੁੱਖ ਦੇ ਵਿੱਚੋਂ ਜਿੱਦਾਂ ਆਵਾਜ਼ ਆਈ ਕਿ ਜੇਕਰ ਤੂੰ ਮੈਨੂੰ ਨਾ ਵੱਢੇ ਤੇ ਮੈਂ ਜੋ ਵੀ ਤੇਰੀਆਂ ਇੱਛਾਵਾਂ ਨੇ ਉਹ ਵੈਸੇ ਹੀ ਪੂਰੀਆਂ ਕਰ ਸਕਦਾ। ਤੇ ਇਹਨੂੰ ਬਹੁਤ ਹੈਰਾਨੀ ਹੋਈ, ਬਹੁਤ ਖੁਸ਼ੀ ਵੀ ਹੋਈ ਕਿ ਮੇਰੀਆਂ ਤੇ ਮੁਸ਼ਕਲਾਂ ਹੀ ਬਹੁਤ ਨੇ, ਜੇ ਰੁੱਖ ਵੈਸੇ ਪੂਰੀਆਂ ਕਰਦੇ ਤੇ ਹੋਰ ਕੀ ਚਾਹੀਦਾ। ਪਰ ਖੁਸ਼ੀ ਦੇ ਵਿੱਚ ਬੌਂਦਲੇ ਨੂੰ ਇਹ ਚੀਜ਼ ਸਮਝ ਨਹੀਂ ਸੀ ਆ ਰਹੀ ਕਿ ਮੈਂ ਮੰਗਾਂ ਕੀ। ਸੋ ਰੁੱਖ ਨੂੰ ਵੱਢੇ ਬਿਨਾਂ ਚੁੱਪ ਚਾਪ ਵਾਪਸ ਘਰ ਆ ਗਿਆ। ਸੋ ਅੱਜ ਬੋਟੀ ਨੇ ਚੁੱਪ ਚੁਪੀਤੇ ਵੇਖ ਕੇ ਅਤੇ ਲੱਕੜਾਂ ਤੋਂ ਬਗੈਰ ਆਏ ਨੂੰ ਵੇਖ ਕੇ ਪਹਿਲਾਂ ਤਾਂ ਕਾਫ਼ੀ ਬੋਲ ਬੁਲਾਰਾ ਕੀਤਾ ਆਪਣੇ ਸੁਭਾਅ ਦੇ ਮੁਤਾਬਿਕ। ਉਸ ਤੋਂ ਬਾਅਦ ਦੱਸਣ ਦੇ ਉੱਤੇ ਇਹ ਪਤਾ ਲੱਗਾ ਬੋਟੀ ਨੂੰ ਕਿ ਅੱਜ ਇਹ ਘਟਨਾ ਜੰਗਲ ਦੇ ਵਿੱਚ ਵਾਪਰੀ ਹੈ। ਅਤੇ ਬੋਟੀ ਝੱਟ ਬੋਲੀ, ਤੂੰ ਰਹਿਣਾ ਬੌਂਗੇ ਦਾ ਬੌਂਗਾ ਹੈ, ਤੈਨੂੰ ਕਦੀ ਅਕਲ ਨਹੀਂ ਆਉਣੀ। ਜੇ ਉਹ ਕਹਿ ਰਿਹਾ ਸੀ ਤਾਂ ਉਹਦੇ ਕੋਲੋਂ ਮੰਗ ਲੈਨੋ ਪੈਸੇ, ਧੰਨ ਦੌਲਤ ਮੰਗ ਲੈਨੋ, ਸੋਨੇ ਜੇਵਰ ਮੰਗ ਲੈਨੋ, ਆਪਾਂ ਹੁਣ ਇੱਦਾਂ ਹੀ ਜ਼ਿੰਦਗੀ ਬਤੀਤ ਕਰਨੀ, ਜਾਂ ਫਿਰ ਕੁਹਾੜੀ ਲੈ ਕੇ ਜਾ ਅਤੇ ਉਸ ਰੁੱਖ ਨੂੰ ਕਹਿ ਮੈਂ ਫਿਰ ਵੱਢਣ ਲੱਗਾ। ਅਤੇ ਜੇ ਇਸ ਵਾਰੀ ਉਹ ਕਹੂਗਾ ਤਾਂ ਉਹਨੂੰ ਕਹੀ ਕਿ ਸਭ ਤੋਂ ਪਹਿਲਾਂ ਤਾਂ ਸਾਨੂੰ ਇੱਕ ਸੋਹਣਾ ਜਿਹਾ ਘਰ ਬਣਾ ਕੇ ਦੇ। ਕਿਹੜੇ ਵੇਲੇ ਮੌਸਮ ਖਰਾਬ ਹੋ ਜਾਂਦਾ, ਕਿਹੜੇ ਵੇਲੇ ਸਾਰੇ ਘਰ ਦਾ ਸਮਾਨ ਖਰਾਬ ਹੋ ਜਾਂਦਾ, ਬਸ ਸੌਣ ਦੇ ਲਈ ਥਾਂ ਨਹੀਂ ਲੱਭਦੀ। ਅਤੇ ਮੈਨੂੰ ਤਾਂ ਤੇਰੀ ਸਮਝ ਨਹੀਂ ਆਉਂਦੀ ਕਿ ਜੇ ਉਹਨੇ ਕਿਹਾ ਹੀ ਸੀ ਤਾਂ ਉਸੇ ਵੇਲੇ ਮੰਗ ਲੈਨੋ, ਤੈਨੂੰ ਕਿਹੜਾ ਪਤਾ ਨਹੀਂ ਕਿਹੜੀਆਂ ਕਿਹੜੀਆਂ ਪ੍ਰੋਬਲਮ ਸਾਡੇ ਉੱਤੇ ਚੱਲ ਰਹੀਆਂ ਨੇ, ਹੁਣ ਪਤਾ ਨਹੀਂ ਉਹ ਮੰਨੇ ਕਿ ਨਾ ਮੰਨੇ। ਸਵੇਰ ਦਾ ਇੰਤਜ਼ਾਰ ਕਰਨ ਦੀ ਲੋੜ ਨਹੀਂ, ਤੂੰ ਹੁਣੇ ਜਾ। ਅਤੇ ਵਿਅਕਤੀ ਫਿਰ ਦੁਬਾਰਾ ਵਿਚਾਰਾ ਲੱਭਦਾ ਲਭਾਉਂਦਾ ਜੰਗਲ ਦੇ ਵਿੱਚ ਪਹੁੰਚਦਾ, ਆਪਣੀ ਕੁਹਾੜੀ ਚੁੱਕਦਾ ਅਤੇ ਰੁੱਖ ਦੇ ਵਿੱਚੋਂ ਫਿਰ ਆਵਾਜ਼ ਆਉਂਦੀ ਹੈ, ਜੇ ਤੂੰ ਮੈਨੂੰ ਨਾ ਵੱਢੇ ਤਾਂ ਜੋ ਵੀ ਤੂੰ ਕਹੇਗਾ ਮੈਂ ਤੇਰਾ ਪੂਰਾ ਕਰ ਸਕਦਾ। ਅਤੇ ਇਹਨੇ ਝੱਟ ਦੇਣੀ ਵੋਟੀ ਦੇ ਦੱਸੇ ਮੁਤਾਬਕ ਕਿਹਾ ਮੈਨੂੰ ਇੱਕ ਨਵਾਂ ਘਰ ਬਣਾ ਕੇ ਦੇ, ਤੂੰ ਜਾ ਤੇਰੇ ਜਾਂਦਿਆਂ ਨੂੰ ਬਣਿਆ ਹੋਊਗਾ। ਇੱਦਾਂ ਕਹਿ ਕੇ ਜਾਇਦਾਦ ਦੇ ਬਚਨ ਲੈ ਕੇ ਵਾਪਸ ਜਦੋਂ ਘਰ ਪਹੁੰਚਿਆ ਤੇ ਜਿੱਥੇ ਟੁੱਟੀ ਜੀ ਝੁੱਕੀ ਝੌਂਫੜੀ ਸੀ ਉੱਥੇ ਹੁਣ ਠੀਕ ਠਾਕ ਜਿਹਾ ਘਰ ਬਣਿਆ ਪਿਆ। ਬਹੁਤ ਖੁਸ਼ ਹੈ ਬੋਟੀ ਕਿ ਆਹ ਬਣੀ ਹੁਣ ਗੱਲ, ਇੰਨੇ ਪੈਸੇ ਇਹੋ ਜਿਹਾ ਘਰ ਬਣਾਉਣ ਦੇ ਲਈ, ਇੰਨੇ ਪੈਸੇ ਸਾਰੀ ਜ਼ਿੰਦਗੀ ਵੀ ਨਹੀਂ ਸੀ ਆਪਾਂ ਕਮਾ ਸਕਦੇ। ਦੇਖਿਆ ਜੇ ਮੇਰੀਆਂ ਮੰਨੇਗਾ ਤਾਂ ਕੀ ਕੁਛ ਪਾਏਗਾ, ਜੇ ਮੈਂ ਨਾ ਆਵਾਂ ਤਾਂ ਪਤਾ ਨਹੀਂ ਤੇਰਾ ਕੀ ਬਣੇ। ਚੰਗੀ ਭਲੀ ਔਫਰ ਮਿਲੀ ਸੀ, ਤੂੰ ਤਾਂ ਐਵੇਂ ਨਜਾਇਜ਼ ਗੁਆ ਕੇ ਆ ਗਿਆ ਸੀ ਨਾ, ਸਾਰਾ ਕੁਛ ਮਿਲਣ ਦੇ ਉੱਤੇ ਵੀ ਸਾਰੀ ਰਾਤ ਖੁਸ਼ੀ ਦੇ ਵਿੱਚ ਇਸੇ ਤਰ੍ਹਾਂ ਦੇ ਨਾਲ ਮਿੱਠੇ ਮਿੱਠੇ ਨੋਕ ਝੋਕ ਚੱਲਦੇ ਰਹੇ। ਅਤੇ ਸਵੇਰ ਨੂੰ ਹੋਸ਼ ਆਈ ਕਿ ਇਸ ਘਰ ਤੋਂ ਇਲਾਵਾ ਤਾਂ ਪ੍ਰੋਬਲਮ ਹੋਰ ਵੀ ਬਹੁਤ ਸਾਰੀਆਂ ਨੇ, ਇਕੱਲੇ ਇਸ ਘਰ ਨੂੰ ਕੀ ਕਰੀਏ। ਵੈਸੇ ਵੀ ਇਨਸਾਨੀ ਫਿਤਰਤ ਹੈ, ਜਦੋਂ ਕੋਈ ਚੀਜ਼ ਮਿਲ ਜਾਂਦੀ ਹੈ ਤਾਂ ਫਿਰ ਅਸੀਂ ਉਹਦੇ ਤੋਂ ਗਾਂਹ ਨੂੰ ਤੁਰ ਪੈਂਦੇ ਹਾਂ। ਥੋੜ੍ਹੇ ਦਿਨਾਂ ਬਾਅਦ ਫਿਰ ਦੁਬਾਰਾ ਮਨ ਦੇ ਵਿੱਚ ਇੱਛਾ ਜਾਗੀ ਕਿ ਲੋਕਾਂ ਦੇ ਘਰ ਇਹਦੇ ਤੋਂ ਵੀ ਵੱਡੇ ਵੱਡੇ ਨੇ, ਹੋਵੇ ਨਾ ਤਾਂ ਆਪਾਂ ਇੱਕ ਮਹਿਲ ਬਣਾ ਲਈਏ। ਫਿਰ ਦੁਬਾਰਾ ਤੋਂ ਘਰ ਵਾਲੇ ਨੂੰ ਕਿਹਾ ਕਿ ਜਾ, ਫਿਰ ਉਸ ਰੁੱਖ ਨੂੰ ਵੱਢਣ ਦੀ ਧਮਕੀ ਦੇ ਅਤੇ ਉਹਨੂੰ ਕਹਿ ਸਾਨੂੰ ਵੱਡਾ ਸਾਰਾ ਮਹਿਲ ਬਣਾ ਕੇ ਦੇਵੇ, ਇਹਦੇ ਵਿੱਚ ਕੋਈ ਗੁਜ਼ਾਰਾ ਨਹੀਂ ਹੁੰਦਾ ਸਾਡਾ ਵਧੀਆ ਤਰੀਕੇ ਦੇ ਨਾਲ, ਜੇ ਹੁਣ ਮੌਕਾ ਮਿਲਿਆ ਤਾਂ ਸਾਨੂੰ ਕੈਸ਼ ਕਰ ਲੈਣਾ ਚਾਹੀਦਾ। ਫਿਰ ਉਸੇ ਤਰ੍ਹਾਂ ਦੇ ਨਾਲ ਹੋਇਆ ਅਤੇ ਰੁੱਖ ਵਿਚਲੀ ਪਾਵਰ ਨੇ ਉਹਨਾਂ ਨੂੰ ਇੱਕ ਸੋਹਣਾ ਮਹਿਲ ਬਣਾ ਦਿੱਤਾ। ਵਹੁਟੀ ਫਿਰ ਥੋੜ੍ਹੇ ਦਿਨ ਦੇ ਲਈ ਖੁਸ਼ ਰਹੀ ਅਤੇ ਹੁਣ
ਵਹੁਟੀ ਦੇ ਨਾਲ ਨਾਲ ਜਿੱਦਾਂ ਲਾਲਚ ਇਸ ਵਿਅਕਤੀ ਦਾ ਵੀ ਥੋੜ੍ਹਾ ਜਿਹਾ ਜਾਗਣ ਲੱਗਾ ਸੀ, ਪਰ ਅੰਦਰੋਂ ਅੰਦਰ ਹੀ ਡਰਦਾ ਸੀ ਕਿ ਪਤਾ ਨਹੀਂ ਕੀ ਹੋ ਜਾਣਾ, ਪਤਾ ਨਹੀਂ ਇਹ ਜਿਹੜੇ ਤਰੀਕੇ ਦੇ ਨਾਲ ਮਿਲ ਰਿਹਾ ਵਾ ਇਹ ਸੱਚ ਵੀ ਆ ਇੱਕ ਸੁਪਨੇ ਵਾਂਗੂ ਜਾਪਦਾ। ਅਤੇ ਥੋੜ੍ਹੇ ਦਿਨਾਂ ਬਾਅਦ ਵਹੁਟੀ ਦਾ ਲਾਲਚ ਫੇਰ ਜਾਗਿਆ ਅਤੇ ਵਹੁਟੀ ਨੇ ਸੋਚਿਆ ਕਿ ਮਹਿਲਾਂ ਦੇ ਵਿੱਚ ਆਪਾਂ ਕੀ ਕਰਾਂਗੇ, ਇਕੱਲੇ ਮਹਿਲ ਇਕੱਲੇ ਰਹਿਣ ਸਹਿਣ ਦੇ ਨਾਲ ਤਾਂ ਕੁਛ ਨਹੀਂ ਹੋਣਾ, ਹੋਰ ਵੀ ਬਹੁਤ ਸਾਰਾ ਕੁਛ ਹੈ ਜਿਹੜਾ ਲੋਕਾਂ ਦੇ ਕੋਲ ਆ ਸਾਡੇ ਕੋਲ ਨਹੀਂ ਆ, ਅਤੇ ਹੋਵੇ ਨਾ ਤਾਂ ਸਾਰਾ ਕੁਛ ਇੱਕ ਵਾਰੀ ਮੰਗ ਲੈਂਦੀ ਹਾਂ। ਘਰ ਵਾਲੇ ਨੇ ਇਸ ਚੀਜ਼ ਤੋਂ ਮਨਾ ਕੀਤਾ ਕਿ ਭਲੀਏ ਮਾਨਸੇ ਜੇ ਉਹ ਸਾਨੂੰ ਕੁਛ ਨਾ ਕੁਛ ਦੇ ਹੀ ਰਿਹਾ ਤਾਂ ਸਾਨੂੰ ਥੋੜ੍ਹੀ ਬਹੁਤੀ ਸ਼ਰਮ ਕਰਨੀ ਚਾਹੀਦੀ ਹੈ। ਇੱਕ ਦੋ ਦਿਨ ਟਾਲਣ ਦੇ ਉੱਤੇ ਫਿਰ ਦੁਬਾਰਾ ਵਹੁਟੀ ਦੇ ਵੱਲੋਂ ਉਹੀ ਡਿਮਾਂਡਾਂ ਆਉਣੀਆਂ ਸ਼ੁਰੂ ਹੋ ਗਈਆਂ ਕਿ ਜਾ ਉਸ ਰੁੱਖ ਨੂੰ ਕਹਿ ਕਿ ਸਾਨੂੰ ਇਸ ਰਾਜ ਦੇ ਵਿੱਚ ਸਭ ਤੋਂ ਅਮੀਰ ਬਣਾ ਦੇ, ਸਾਨੂੰ ਰਾਜੇ ਬਣਾ ਦੇ ਇਸ ਰਾਜ ਦੇ, ਉਸ ਤੋਂ ਬਾਅਦ ਸਾਨੂੰ ਕੁਛ ਵੀ ਮੰਗਣ ਦੀ ਭਲਿਆ ਲੋੜ ਨਹੀਂ ਪੈਣੀ, ਵਾਰ ਵਾਰ ਤੈਨੂੰ ਇਸ ਰੁੱਖ ਕੋ ਜਾਣ ਦੀ ਲੋੜ ਨਹੀਂ, ਇੱਕ ਵਾਰੀ ਸਾਰਾ ਕੁਛ ਮੰਗ ਲਾ, ਜਦੋਂ ਆਪਾਂ ਰਾਜੇ ਹੀ ਬਣ ਗਏ ਅਮੀਰ ਹੀ ਬਣ ਗਏ ਤਾਂ ਫਿਰ ਮਹਿਲ ਵੀ ਉੱਦਾਂ ਦੇ ਬਣ ਜਾਣੇ ਨੇ, ਦਾਸੀਆਂ ਗੋਲੀਆਂ ਵੀ ਬਣ ਜਾਣੀਆਂ, ਪੈਸੇ ਹੀਰੇ ਜਵਾਹਰਾਤ ਵੀ ਆ ਜਾਣੇ ਆ, ਫਿਰ ਸਾਨੂੰ ਲੋੜ ਹੀ ਨਹੀਂ ਕੁਛ, ਅਤੇ ਫਿਰ ਦੁਬਾਰਾ ਤੋਂ ਮੰਗਣ ਦੇ ਉੱਤੇ ਮਹਿਲ ਵੀ ਬਣ ਗਿਆ, ਰਾਜੇ ਵੀ ਬਣ ਗਏ, ਰਾਣੀਆਂ ਵੀ ਬਣ ਗਈਆਂ, ਸਾਰਾ ਕੁਛ ਹੋ ਗਿਆ, ਦਾਸੀਆਂ ਗੋਲੀਆਂ ਅੱਗੇ ਪਿੱਛੇ ਘੁੰਮਣ ਦੇ ਲਈ, ਕੰਮ ਕਰਨ ਦੇ ਲਈ। ਪਰ ਇਨਸਾਨ ਆ, ਇਨਸਾਨ ਨੂੰ ਜਦੋਂ ਵੀ ਕੁਛ ਮਿਲ ਜਾਂਦਾ ਚਾਹੇ ਉਹ ਕਿੰਨਾ ਵੀ ਵੱਡਾ ਕਿਉਂ ਨਾ ਹੋਵੇ, ਫਿਰ ਵੀ ਉਹਦੀ ਇੱਛਾ ਉਸ ਤੋਂ ਅੱਗੇ ਅਤੇ ਉਸ ਤੋਂ ਅੱਗੇ ਜ਼ਰੂਰ ਜਾਂਦੀ ਹੈ। ਬਹੁਤਾ ਚਿਰ ਨਾਲ ਲੰਘਿਆ ਅਤੇ ਫਿਰ ਦੁਬਾਰਾ ਤੋਂ ਇੱਕ ਮੰਗ ਉੱਠੀ। ਘਰ ਵਾਲੇ ਨੇ ਬਹੁਤ ਮਨਾ ਕੀਤਾ ਕਿ ਹੁਣ ਸਾਰਾ ਕੁਛ ਸਾਡੇ ਕੋਲ ਹੈਗਾ, ਹੁਣ ਵਾਪਸ ਆਪਾਂ ਨਾ ਜਾਈਏ। ਪਰ ਹੁਣ ਇੱਕ ਚੀਜ਼ ਜ਼ਰੂਰ ਟਣਕਦੀ ਸੀ ਵਹੁਟੀ ਨੂੰ ਕਿ ਸਾਡਾ ਉਹ ਇੱਜ਼ਤ ਮਾਣ ਨਹੀਂ ਹੁੰਦਾ। ਫਿਰ ਦੁਬਾਰਾ ਤੋਂ ਜਾ ਅਤੇ ਉਹਨੂੰ ਕਹਿ ਕਿ ਸਾਡਾ ਇੱਜ਼ਤ ਮਾਣ, ਸਾਡਾ ਰੁਤਬਾ ਸਮਝਦੇ ਹੋਏ ਲੋਕ ਸਾਡੇ ਪੈਰਾਂ ਦੇ ਉੱਤੇ ਡਿੱਗਣ, ਗਿੜਗਿੜਾਉਣ, ਮਜ਼ਾ ਜਿਹਾ ਨਹੀਂ ਆ ਰਿਹਾ। ਅਹੁਦਾ ਤਾਂ ਮਿਲ ਗਿਆ ਪਰ ਲੋਕਾਂ ਦੇ ਮਨਾਂ ਦੇ ਵਿੱਚੋਂ ਉਹ ਚੀਜ਼ ਜਾ ਨਹੀਂ ਰਹੀ। ਫਿਰ ਦੁਬਾਰਾ ਤੋਂ ਜਾ ਕੇ ਉਹੀ ਮੰਗ ਮੰਗੀ, ਮੰਗ ਕੇ ਵਾਪਸ ਜਦੋਂ ਘਰ ਪਹੁੰਚਿਆ ਤਾਂ ਫਿਰ ਉਹੀ ਦੁਬਾਰਾ ਤੋਂ ਪੁਰਾਣੀ ਝੁੱਗੀ ਝੌਂਪੜੀ ਦੇ ਵਿੱਚ ਰਹਿ ਰਿਹਾ ਸੀ। ਹਾਲਾਂਕਿ ਰੁੱਖ ਨੇ ਤਾਂ ਤਥਾਸਤੂ ਕਰਤਾ ਪਰ ਵਹੁਟੀ ਫਿਰ ਆਉਂਦਿਆਂ ਨੂੰ ਉਸੇ ਹੀ ਚੁੰਦੀ ਝੁੱਗੀ ਝੌਂਪੜੀ ਦੇ ਵਿੱਚ ਅਤੇ ਆਂਢਣਾ ਗੁਆਂਢਣਾ ਸਵਾਦ ਲੈਣ ਦੇ ਲਈ ਫਿਰ ਕੋਲ ਬੈਠੀਆਂ ਨੇ। ਅਸਲ ਦੇ ਵਿੱਚ ਹੁਣ ਉਹ ਇੱਜ਼ਤ ਕਰਨੀ ਸ਼ੁਰੂ ਹੋਈਆਂ ਨੇ। ਪਹਿਲਾਂ ਤਾਂ ਉਹਨਾਂ ਦੇ ਮਨ ਦੇ ਵਿੱਚ ਡਰ ਚੱਲ ਰਿਹਾ ਸੀ ਕਿ ਇਹਨਾਂ ਦੇ ਕੋਲ ਪਤਾ ਨਹੀਂ ਕਿਹੜੀ ਪਾਵਰ ਆ ਗਈ ਹੈ, ਇਹ ਵੱਡੇ ਲੋਕ ਹੋ ਗਏ ਨੇ, ਉਹ ਡਰਦੀਆਂ ਮਾਰੀਆਂ ਇਹਨਾਂ ਦੀ ਆਓ ਭਗਤ ਕਰ ਰਹੀਆਂ ਸੀ ਅਤੇ ਇਸ ਔਰਤ ਨੂੰ ਲੱਗ ਰਿਹਾ ਸੀ ਕਿ ਇਹ ਵਾਲੀ ਆਓ ਭਗਤ ਤਾਂ ਚਲੋ ਚੱਲਦੀ ਰਹਿਣੀ ਆ, ਜਿਹੜੇ ਸ਼ਹਿਰ ਦੇ ਅਮੀਰ ਲੋਕ ਨੇ ਉਹ ਵੀ ਸਾਡੇ ਅੱਗੇ ਆ ਕੇ ਝੁਕਣ, ਜਿਹੜੇ ਦੂਸਰੇ ਰਾਜਾਂ ਦੇ ਨੇ ਉਹ ਵੀ ਸਾਡੀ ਆ ਕੇ ਇੱਜ਼ਤ ਮਾਣ ਕਰਨ, ਜਦੋਂ ਆਪਾਂ ਬਾਹਰ ਅੰਦਰ ਜਾਂਦੇ ਆਉਂਦੇ ਹਾਂ ਅਤੇ ਉਹ ਸਾਡੀ ਇੱਜ਼ਤ ਨਹੀਂ ਕਰਦੇ, ਉਹਨਾਂ ਨੂੰ ਇਹ ਲੱਗਦਾ ਕਿ ਕੱਲ੍ਹ ਦੇ ਨਵੇਂ ਨਵੇਂ ਅਮੀਰ ਬਣੇ ਆ, ਇਹਨਾਂ ਦੀ ਕਾਹਦੀ ਇੱਜ਼ਤ ਕਰਨੀ। ਵਹੁਟੀ ਨੂੰ ਆਪ ਤੋਂ ਉੱਚੇ ਅਤੇ ਆਪ ਦੇ ਸਮੇਂ ਦਿਖ ਰਹੇ ਸੀ, ਉਹ ਇੱਜ਼ਤ ਨਹੀਂ ਸੀ ਕਰਦੇ, ਪਰ ਉਹ ਇਹ ਭੁੱਲ ਗਈ ਸੀ ਕਿ ਆਪਾਂ ਜੋ ਪਹਿਲਾਂ ਸਾਂ, ਸਾਡਾ ਉਹਨਾਂ ਨਾਲ ਕੰਪੀਟੀਸ਼ਨ ਹੈ, ਜਾਂ ਜਿਹੜੇ ਇਸ ਟਾਈਮ ਦੇ ਉੱਤੇ ਸ਼ਾਇਦ ਕੁਛ ਸਮੇਂ ਦੇ ਲਈ ਬਣੇ ਅਮੀਰਾਂ ਦੇ ਨਾਲ ਕੰਪੀਟੀਸ਼ਨ ਹੈ। ਇਸੇ ਚੀਜ਼ ਦੇ ਸਦਕਾ ਉਹਨੂੰ ਅੰਦਰੋਂ ਅੰਦਰੀ ਇਹ ਚੀਜ਼ ਚੁੱਭ ਰਹੀ ਸੀ ਅਤੇ ਹੁਣ ਉਹਦੇ ਮੰਗੇ ਦੇ ਮੁਤਾਬਕ ਸਹੀ ਤਰੀਕੇ ਦੇ ਨਾਲ ਜਿਹੜੇ ਲੋਕ ਉਹਨੀ ਇੱਜ਼ਤ ਕਰਨ ਵਾਲੇ ਸੀ ਉਹਦੇ ਸਾਹਮਣੇ ਬੈਠੇ ਸੀ ਅਤੇ ਦੋਵੇਂ ਜੀ ਬੈਠੇ ਪਛਤਾ ਰਹੇ ਸੀ। ਕਈ ਵਾਰੀ ਸਾਡਾ ਲਾਲਚ ਇੰਨਾ ਕੁ ਵੱਧ ਜਾਂਦਾ ਕਿ ਆਪਾਂ ਆਪਣੇ ਆਪ ਦਾ ਨੁਕਸਾਨ ਵੀ ਕਰ ਲੈਂਦੇ ਹਾਂ ਅਤੇ ਕਈ ਵਾਰੀ ਜੋ ਆਪਾਂ ਮੰਗਿਆ ਹੁੰਦਾ ਕਿਸੇ ਰੁੱਖ ਨੇ ਤਾਂ ਸਾਨੂੰ ਨਹੀਂ ਦੇਣਾ, ਕਿਸੇ ਚਿਰਾਗ ਨੇ ਸਾਨੂੰ ਨਹੀਂ ਦੇਣਾ, ਪਰ ਉਹ ਸਾਡੀ ਮਿਹਨਤ ਦੇ ਨਾਲ ਜਾਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਆਪਾਂ ਪਿੱਛਾ ਭੌਂ ਕੇ ਵੇਖੀਏ ਤਾਂ ਸਾਨੂੰ ਮਿਲ ਚੁੱਕਾ ਹੁੰਦਾ, ਪਰ ਸਾਡੀਆਂ ਡਿਮਾਂਡਾਂ ਹਾਲੇ ਵੀ ਨਹੀਂ ਮੁੱਕੀਆਂ ਹੁੰਦੀਆਂ।
एक स्टेज दे उत्ते सानू सानू घर चाहिदा हुंदा, सानू परिवार चाहिदा हुंदा, सानू पी आर सिटीजनशिप चाहिदी हुंदी है। वह सारा कुछ सानू मिल चुका हुंदा जो असी पास दे विच मंगिया, पर फिर भी साडियां इच्छावां खत्म नहीं होईयां हुंदियां। ते वह भी जदों कोई सुखाले जे तरीके दे नाल वैसे ही सानू मिल रहा होवे ते फिर ते क्या बातां, फिर ते आपां हौली हौली अगे तो अगे अगे तो अगे कुछ ना कुछ मंग मंग ही छड्डदे आ। ते जिहड़ी ना मिले उत्थे ही सानू रब दे उत्ते गुस्सा गिला, उत्थे ही आपां दोष देना शुरू हो जांदे आ सारा कुछ भुल के कि जो सानू मिलिया जां जो सानू दित्ता उहदे ते हले तक शुकराने भी नहीं पूरे होए, ते जो नहीं मिलिया उहदियां शिकायतां फिर शुरू भी हो गईआं ने। सो कितना किते जाके सानू इस चीज़ दे उत्ते विश्राम चिन्ह ते जरूर लाउणा पऊगा, अदरवाइज़ मन दी शांति खुशी मिलनी बहुत औखी है, क्योंकि खुशी ते फिर उत्थे ही जाके मिलदी है जिथे तुहाडे कोल गवाउण लई कुछ ना होवे। इसे तरह दे नाल हुणे गरीब परिवार, ये लकड़ां कट्टण वाले दा परिवार वापस उत्थे पहुँच चुका सी जिथे इहनां दे कोल कुछ भी गवाउण दे लई नहीं सी बचिया, ते हुण असल खुशी शायद थोड़े दिनां दे विच वापस आ जावे। आस करदे हां अज दी कहानी तों सिखांगे कुछ ना कुछ, तोरदे हां प्रोग्राम नूं अगे।